ਤੁਹਾਡੇ 'ਤੇ ਵੀ ਬੜੇ ਗੰਭੀਰ ਇਲਜ਼ਾਮ ਲਾਏ, ਕਹਿੰਦੇ ਵੀ ਪਾਰਟੀ ਦੀ ਲਾਈਨ ਤੋਂ ਤੁਸੀਂ ਪਾਰਟੀ ਤੋੜਨ ਜਾ ਰਹੇ ਹੋ, ਪਾਰਟੀ ਤੋੜ ਰਹੇ ਹੋ, ਔਰ ਤੁਸੀਂ ਇਮੋਸ਼ਨਲ ਗਰਾਊਂਡ ਦੇ ਉੱਤੇ ਸਾਰੀ ਲੜਾਈ ਨੂੰ ਸ਼ਿਫਟ ਕਰਤਾ, ਦਿੱਲੀ ਬਨਾਮ ਪੰਜਾਬ ਬਣਾ ਦਿੱਤਾ, ਲੋਕਾਂ ਦੇ ਇਮੋਸ਼ਨਸ ਨਾਲ ਖੇਡ ਰਹੇ ਹੋ, ਉਹਨਾਂ ਵਲੰਟੀਅਰਸ ਦੇ ਜਿਨ੍ਹਾਂ ਨੇ ਪਾਰਟੀ ਖੜੀ ਕੀਤੀ। ਦੇਖੋ ਇਹਦਾ ਡਿਟੇਲ ਦੇ ਵਿੱਚ ਜਵਾਬ ਕੱਲ੍ਹ ਅਸੀਂ ਸਾਰੇ ਮੀਟਿੰਗ ਕਰਕੇ ਅਤੇ ਉਹਦੇ ਬਾਅਦ ਦੇਵਾਂਗੇ, ਜਿੱਥੇ ਸੁਖਪਾਲ ਸਿੰਘ ਖਹਿਰਾ ਔਰ ਨਾਲ ਬਾਕੀ ਸਾਡੇ ਜਿਹੜੇ ਸਾਥੀ MLA ਆ ਅਤੇ ਹੋਰ ਜਿਹੜੇ ਸਾਡੇ ਵਲੰਟੀਅਰਸ ਆ ਉਹ ਹੋਣਗੇ, ਉੱਥੇ ਜਵਾਬ ਦੇਵਾਂਗੇ। ਪਰ ਤੁਸੀਂ ਕਿਉਂਕਿ ਮੈਨੂੰ ਪੁੱਛਿਆ ਵਾ, ਸੋ ਮੈਂ ਦੋ ਤਿੰਨ ਗੱਲਾਂ ਜਿਹੜੀਆਂ ਮੈਂ ਬਿਲਕੁਲ ਸਾਫ਼ ਕਰਨਾ ਚਾਹੁੰਦਾ ਵਾਂ। ਭਗਵੰਤ ਮਾਨ ਨੇ, ਮੈਨੂੰ ਵੈਸੇ ਬੜਾ ਹੈਰਾਨੀ ਹੋਈ ਭਗਵੰਤ ਮਾਨ ਨੇ ਜੋ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ, ਮੈਂ ਵੈਸੇ ਹਿੰਦੀ ਜੀ ਸੁਣੀ ਤਾਂ ਨਹੀਂ, ਪਰ ਜਿਹੜੇ ਲੋਕਾਂ ਨੇ ਮੈਨੂੰ ਦੱਸਿਆ, ਮੈਨੂੰ ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ ਮੇਰੇ ਸਾਥੀ ਆ ਔਰ ਦਲਵਿੰਦਰ ਸਿੰਘ ਬੇਨੀਪਾਲ, ਇਹਨਾਂ ਨੇ ਸੁਣੀ ਔਰ ਇਹਨੇ ਦੱਸਿਆ ਵਾ, ਮੈਨੂੰ ਬੜੀ ਹੈਰਾਨੀ ਹੋਈ ਕਿਉਂਕਿ ਅਸੀਂ ਸਾਨੂੰ ਆਸ ਸੀਗੀ ਭਗਵੰਤ ਮਾਨ 'ਤੇ ਕਿ ਬੜੇ ਸੀਨੀਅਰ ਲੀਡਰ ਆ, ਆਹ ਜਿਹੜਾ ਮਸਲਾ ਚੱਲ ਰਿਹਾ ਵਾ ਇਹਦੇ ਵਿੱਚ ਉਹ ਇੰਟਰਵੀਨ ਕਰਨਗੇ ਔਰ ਪਾਰਟੀ ਨੂੰ ਪੰਜਾਬ ਦੇ ਹਿੱਤਾਂ ਲਈ ਮਜ਼ਬੂਤ ਕਰਨ ਵਾਸਤੇ ਕੋਈ ਕਦਮ ਚੁੱਕਣਗੇ। ਪਰ ਅੱਜ ਉਹਨਾਂ ਨੇ ਇੰਝ ਲੱਗਾ ਵੀ ਅੱਜ ਉਹ ਬਿਲਕੁਲ ਸੋਚ ਸਮਝ ਕੇ ਆਏ ਵੀ ਅਸੀਂ ਪਾਰਟੀ ਨੂੰ ਖੇਰੂ ਖੇਰੂ ਕਰਨਾ। ਨਹੀਂ, ਉਹ ਕਹਿੰਦੇ ਪਾਰਟੀ ਦਿੱਲੀ ਬਨਾਮ ਪੰਜਾਬ ਯੂਨਿਟ ਕਿਸ ਤਰ੍ਹਾਂ ਬਣ ਗਈ, ਕਿਉਂਕਿ ਸਿਰਫ ਇਹ ਆ ਵੀ ਇੱਕ ਜਣੇ ਦੀ ਕੁਰਸੀ ਗਈ ਅਤੇ ਸਾਰੀ ਦਿੱਲੀ ਵਿਰੋਧੀ ਹੋ ਗਈ, ਪੰਜਾਬ ਵਿਰੋਧੀ ਹੋ ਗਈ। ਜਦੋਂ ਭਗਵੰਤ ਮਾਨ ਚੋਣਾਂ ਤੋਂ ਬਾਅਦ 2017 ਚੋਣਾਂ ਤੋਂ ਬਾਅਦ ਕਿ ਭਗਵੰਤ ਮਾਨ ਨੇ ਇਲਜ਼ਾਮ ਨਹੀਂ ਸੀ ਲਾਇਆ ਵੀ ਜੇ ਦਿੱਲੀ ਵੇਲੇ ਲੋਕ ਇੱਥੇ ਸਾਡੇ ਸਾਥੀ ਨਾ ਆਉਂਦੇ ਔਰ ਦਿੱਲੀ ਵੇਲੇ ਇੱਥੇ ਆਪਣੀਆਂ ਪੋਲਿਸੀਜ਼ ਨਾ ਇੱਥੇ ਕਰਦੇ ਅਤੇ ਇਹ ਅਸੀਂ ਹਾਰਨੀ ਨਹੀਂ ਸੀ, ਕਿ ਉਹਨਾਂ ਨੇ ਇਲਜ਼ਾਮ ਨਹੀਂ ਸੀ ਲਾਇਆ। ਇਸੇ ਕਰਕੇ ਹੀ ਉਸ ਤੋਂ ਬਾਅਦ ਜਿਹੜੇ ਦਿੱਲੀ ਦੇ ਸਾਡੇ ਸਾਥੀ ਆ ਉਹ ਇੱਥੋਂ ਇੰਟਰਸਟ ਕਰਨਾ ਲੈਣਾ ਛੱਡ ਗਏ ਸੀ। ਜਿਹੜਾ ਉਹਨੇ ਕਿਹਾ ਵਾ ਵੀ ਅਸੀਂ ਔਰ ਜਿਹੜੀ ਤੁਸੀਂ ਕਿਹਾ ਦਿੱਲੀ ਵਰਸਿਸ ਪੰਜਾਬ, ਦੇਖੋ ਅਸੀਂ ਦਿੱਲੀ ਵਰਸਿਸ ਪੰਜਾਬ ਅੱਜ ਵੀ ਨਹੀਂ ਗੱਲ ਕਰਦੇ, ਅਸੀਂ ਸਿਰਫ ਇਹ ਆਉਂਦੇ ਹਾਂ ਵੀ ਦਿੱਲੀ ਦੀ ਜਿਹੜੀ ਪਾਰਟੀ ਆ ਉਹ ਸੁਪਰੀਮ ਆ, ਲੇਕਿਨ ਪੰਜਾਬ ਦੀ ਜਿਹੜੀ ਯੂਨਿਟ ਆ ਇਹਨੂੰ ਖੁਦ ਮੁਖਤਿਆਰ ਹੋਣਾ ਚਾਹੀਦਾ। ਔਰ ਹੁਣ ਬਠਿੰਡੇ ਦੀ ਵਾਲੰਟੀਅਰਸ ਦੀ ਕਨਵੈਨਸ਼ਨ ਦੇ ਵਿੱਚ ਲੋਕਾਂ ਨੇ ਫੈਸਲਾ ਹੀ ਕਰਤਾ ਵੀ ਪੰਜਾਬ ਦੀ ਯੂਨਿਟ ਜਿਹੜੀ ਆ ਖੁਦ ਮੁਖਤਿਆਰ ਆ। ਸੋ ਔਰ ਦਿੱਲੀ ਦੇ ਕੁਝ ਲੋਕਾਂ ਦੇ ਖਿਲਾਫ ਪੰਜਾਬ ਦੀ ਸਾਰੀ ਲੀਡਰਸ਼ਿਪ ਹੁਣ ਤੱਕ ਬੋਲਦੀ ਰਹੀ ਆ ਔਰ ਵਾਲੰਟੀਅਰਸ ਗੱਲ ਕਰਦੇ ਆ। ਵਾਲੰਟੀਅਰਸ ਨੂੰ ਤੁਸੀਂ ਵੈਸੇ ਬੱਚੇ ਨੂੰ ਜਾ ਕੇ ਪੁੱਛ ਲਓ MLP ਕੀ ਇਹ ਜੋ ਪੰਜਾਬ ਦੇ ਵਿੱਚ ਹੋਇਆ ਵਾ ਇਹ ਤੁਹਾਨੂੰ ਕੀ ਲੱਗਦਾ ਵਾ ਵੀ ਇਹ ਸਿਰਫ ਪੰਜਾਬ ਦੇ ਲੋਕਾਂ ਦੀ ਗਲਤੀ ਨਾ ਹੋਇਆ ਵਾ, ਉਹ ਕਹਿਣਗੇ ਤੁਹਾਨੂੰ ਵੀ ਨਹੀਂ ਇੱਥੇ ਦਿੱਲੀ ਦੇ ਲੀਡਰ ਆ ਜਿਹੜੇ ਉਹਨਾਂ ਦੀ ਗਲਤੀ ਕਰਕੇ। ਉਹ ਕਹਿੰਦੇ ਨੇ ਕਿ ਸੁਖਪਾਲ ਖਹਿਰਾ ਨੇ ਉਦੋਂ ਖੁਦ ਮੁਖਤਿਆਰੀ ਨਹੀਂ ਮੰਗੀ ਜਦੋਂ ਕਾਂਗਰਸ ਦੇ ਵਿੱਚ ਸੀਗੇ, ਵੀ ਕਾਂਗਰਸ ਨੇ 84 ਕਰਾਤੀ, ਕਾਂਗਰਸ ਨੇ ਦਿੱਲੀ ਦੰਗੇ ਕਰਾਤੇ, ਪੰਜਾਬ ਦੇ ਵਿੱਚ ਕਾਂਗਰਸ ਖੁਦ ਮੁਖਤਿਆਰ ਹੋਣਾ ਚਾਹੀਦਾ। ਹੁਣ ਜੇ LOP ਦੀ ਕੁਰਸੀ ਖਿਸਕੀ ਆ ਤਾਂ ਤੁਸੀਂ ਕਹਿੰਦੇ ਹੋ ਖੁਦ ਮੁਖਤਿਆਰੀ ਦਿਓ ਸਾਨੂੰ। ਦੇਖੋ ਇਹਦਾ ਜਵਾਬ ਤਾਂ ਸੁਖਪਾਲ ਸਿੰਘ ਖਹਿਰਾ ਦੇਣਗੇ, ਲੇਕਿਨ ਮੈਨੂੰ ਇੰਨਾ ਜ਼ਰੂਰ ਪਤਾ ਵਾ ਵੀ ਉਹ ਜਿੱਥੇ ਜਿੱਥੇ ਵੀ ਰਹੇ ਆ ਕਾਂਗਰਸ ਦੇ ਵਿੱਚ ਵੀ ਉਹ ਆਪਣੀ ਆਵਾਜ਼ ਬੁਲੰਦ ਕਰਦੇ ਰਹੇ ਆ, ਜਿੱਥੇ ਉਹਨਾਂ ਨੂੰ ਲੱਗਦਾ ਸੀ ਵੀ ਕੋਈ ਚੀਜ਼ ਗਲਤ ਹੈ ਉੱਥੇ ਉਹ ਬੋਲਦੇ ਰਹੇ ਆ, ਇਹ ਉਹਨਾਂ ਦੀ ਪਿੱਠ ਵੀ ਸੁਣਦੀ ਆ ਵੀ ਉਹ ਆਵਾਜ਼ ਹਮੇਸ਼ਾ ਉਠਾਉਂਦੇ ਰਹੇ ਆ। ਔਰ ਸ਼ਾਇਦ ਇਸੇ ਕਰਕੇ ਹੀ ਆਮ ਆਦਮੀ ਪਾਰਟੀ ਨੇ ਇਹ ਠੀਕ ਸਮਝਿਆ ਕਿ ਸਾਨੂੰ ਸੁਖਪਾਲ ਸਿੰਘ ਖਹਿਰਾ ਨੂੰ ਆਪਣੇ ਪਾਰਟੀ ਦੇ ਵਿੱਚ ਲੈਣਾ ਚਾਹੀਦਾ। ਬਾਕੀ ਉਹਨਾਂ ਜਿਹੜੀ ਗੱਲ ਕੀਤੀ ਆ, ਉਹਨਾਂ ਨੇ ਇੱਕ ਹੋਰ ਗੱਲ ਕੀਤੀ ਆ, ਕਹਿੰਦੇ ਵੀ ਕੰਵਰ ਸੰਧੂ ਨੇ ਦਿੱਲੀ ਵਿਧਾਇਕਾਂ ਦੀ ਮੀਟਿੰਗ ਦੇ ਵਿੱਚ ਇੰਨੀ ਗੱਲ ਕਹੀ ਆ ਕਿ ਮੈਨੂੰ LOP ਬਣਾ ਦਿਓ, ਸੁਖਪਾਲ ਖਹਿਰਾ ਨੂੰ ਮੈਂ ਆਪ ਹੀ ਚੁੱਪ ਕਰਾ ਲਾਂਗਾ, ਉਹਨੂੰ ਮੈਂ ਆਪ ਹੀ ਸਾਂਭ ਲਾਂਗਾ। ਮੈਂ ਬੜਾ ਹੈਰਾਨ ਹਾਂ ਵੈਸੇ ਵੀ ਇਹ ਉਹਨਾਂ ਨੇ ਇਲਜ਼ਾਮ ਲਾਇਆ ਵਾ। ਦਿੱਲੀ ਦੀ ਮੀਟਿੰਗ ਜਿਹੜੀ ਆ ਉਹ ਬਿਲਕੁਲ ਸਾਰਿਆਂ ਦੇ ਸਾਹਮਣੇ ਹੋਈ ਆ, ਅਸੀਂ 8 ਬੰਦੇ ਇੱਥੋਂ ਗਏ ਸਾਂ ਅਤੇ 4 ਉੱਥੇ ਸੀ, ਬਾਅਦ 'ਚ ਬੜੀ ਜਲਦੀ 5 ਮਿੰਟ ਦੇ ਵਿੱਚ ਹੀ ਹਰਵਿੰਦਰ ਸਿੰਘ ਫੂਲਕਾ ਉੱਥੇ ਆ ਗਿਆ। ਹਰਵਿੰਦਰ ਸਿੰਘ ਫੂਲਕਾ ਥੋੜ੍ਹੀ ਦੇਰ ਲਈ ਆਏ ਫਿਰ ਉਹ ਚਲੇ ਗਏ। ਇੱਕ ਬੰਦਾ ਇਹਨਾਂ 'ਚੋਂ ਜਿਨ੍ਹਾਂ ਨੇ ਅਟੈਂਡ ਕੀਤੀ ਆ, ਮਨੀਸ਼ ਸੋਧੀਆ, ਔਰ ਇਹ ਸਾਰੇ ਇਹ ਕਹਿ ਦੇਣ ਵੀ ਉੱਥੇ ਇਹ ਗੱਲ ਵੀ ਹੋਈ ਹੋਵੇ। ਇਹ ਮੀਤ ਹੇਰ ਨੇ ਕਿਹਾ, ਕਹਿੰਦੇ ਵੀ ਮੈਂ ਉਸ ਜਗ੍ਹਾ 'ਤੇ ਮੌਜੂਦ ਸੀ, ਵਿਧਾਇਕਾਂ ਦੀ ਮੀਟਿੰਗ ਹੈ, ਮੈਂ ਉੱਥੇ ਮੌਜੂਦ ਸੀਗਾ, ਕੰਵਰ ਸੰਧੂ ਨੇ ਇਹ ਔਫਰ ਕੀਤੀ ਹੈ। ਮੀਤ ਹੇਰ ਨੇ ਕਿਹਾ ਵਾ, ਮੀਤ ਹੇਰ ਵੇਖੋ ਮੈਂ ਵੈਸੇ ਸੌਣ ਖਾਣ 'ਚ ਬਿਲੀਵ ਨਹੀਂ ਕਰਦਾ, ਪਰ ਜਿਹਨੂੰ ਵੀ ਉਹ ਵਿਸ਼ਵਾਸ ਰੱਖਦੇ ਆ, ਜਿਹੜੇ ਚੀਜ਼ ਦੇ ਵਿੱਚ ਉਹ ਵਿਸ਼ਵਾਸ ਰੱਖਦੇ ਆ ਉੱਥੇ ਜਾ ਕੇ ਸੌਂ ਖਾ ਲੈਣ, ਜਾਂ ਕਹਿ ਦੇਣ ਵੀ ਇਹ ਕੰਵਰ ਸੰਧੂ ਨੇ ਕਹੀ ਆ। ਮੈਂ ਤੁਹਾਨੂੰ ਸਾਫ਼ ਕਰਨਾ ਚਾਹੁੰਦਾ ਵਾਂ ਵੀ ਜਦੋਂ ਹਰਵਿੰਦਰ ਸਿੰਘ ਫੂਲਕਾ LOP ਬਣੇ ਸੀ ਮੈਂ ਉਦੋਂ ਵੀ ਦਾਅਵੇਦਾਰ ਨਹੀਂ ਸੀ, ਜਦੋਂ ਸੁਖਪਾਲ ਸਿੰਘ ਖਹਿਰਾ ਬਣਿਆ ਮੈਂ ਉਦੋਂ ਵੀ ਦਾਅਵੇਦਾਰ ਨਹੀਂ ਸੀ। ਮੈਂ ਸਿਰਫ ਇੰਨਾ ਜ਼ਰੂਰ ਚਾਹੁੰਦਾ ਹਾਂ ਕਿਉਂਕਿ ਮੈਂ ਸਾਰੇ ਆਪਣੇ ਜਿੰਨੇ ਬੰਦੇ ਆ ਇਹਨਾਂ ਦੇ ਵਿੱਚ ਮੈਂ ਸੀਨੀਅਰ ਆ ਵੀ ਮੈਨੂੰ ਕੰਸਲਟ ਜ਼ਰੂਰ ਕੀਤਾ ਜਾਏ, ਮੈਂ ਅੱਜ ਵੀ ਦਾਅਵੇਦਾਰ ਨਹੀਂ।
ਮੈਂ ਅੱਜ ਵੀ ਕਹਿਣਾ ਚਾਹੁੰਦਾ, ਮੈਂ ਅੱਜ ਵੀ ਦਾਅਵੇਦਾਰ ਨਹੀਂਗਾ, ਮੈਂ ਹੁਣ ਵੀ ਇਹੋ ਹੀ ਆਹਨਾ ਵਾਂ ਵੀ 20 ਬੰਦੇ ਇਕੱਠੇ ਹੋ ਕੇ ਉਹਦੇ 'ਚ ਕਾਬਲੀਅਤ ਦੇ ਹਿਸਾਬ ਨਾਲ ਤੁਹਾਨੂੰ ਜਿਹੜਾ ਬੰਦਾ ਸਹੀ ਲੱਗਦਾ ਵਾ ਉਹਨੂੰ ਬਣਾ ਦਿੱਤਾ ਜਾਵੇ। ਉਦੋਂ ਮੈਨੂੰ ਲੱਗਦਾ ਹੁੰਦਾ ਸੀਗਾ ਕਿ ਹਰਵਿੰਦਰ ਸਿੰਘ ਫੂਲਕਾ ਜਿਹੜੇ ਆ ਉਹਨਾਂ ਨੇ ਪਿਛਲੀ ਇਲੈਕਸ਼ਨ ਜਿਹੜੀ ਆ ਲੋਕ ਸਭਾ ਦੀ ਲੜੀ ਆ, ਸੋ ਉਹਨਾਂ ਦੀ ਉਸ ਹਿਸਾਬ ਨਾਲ ਸੀਨੋਰਿਟੀ ਬਣਦੀ ਆ। ਮੈਨੂੰ ਇਹ ਲੱਗਦਾ ਸੀ ਸੁਖਪਾਲ ਸਿੰਘ ਖਹਿਰਾ ਦੂਜੀ ਵਾਰੀ MLA ਬਣੇ ਆ, ਉਹਨਾਂ ਦੀ ਸੀਨੋਰਿਟੀ ਬਣਦੀ ਆ। ਦੇਖੋ ਇਹ ਇਲਜ਼ਾਮ ਖੇਤ ਲਾ ਦੇਣਾ, ਇੱਕ ਵੀ ਮੇਰੇ ਖਿਆਲ ਗੁਰਪ੍ਰਤਾਪ ਖੁਸ਼ਹਾਲਪੁਰ ਉੱਥੇ ਹਾਜ਼ਰ ਸਨ ਜਦੋਂ ਅਸੀਂ ਇਹ ਮਿਲਣ ਗਏ ਹਾਂ, ਇਹ ਵੀ ਨਾਲ ਗਏ, ਉਹ ਵੀ ਦਾਅਵਾ ਕਰ ਰਹੇ ਨੇ ਵੀ ਮੈਂ ਉੱਥੇ ਹਾਜ਼ਰ ਸੀ। ਮੇਰੇ ਖਿਆਲ ਸਾਰੇ MLA, ਤੂੰ ਇੱਕ ਹੋਰ MLA ਕਹਿ ਦੇਵੇ, ਇੱਕ ਹੋਰ MLA ਮਨੀਸ਼ ਸੋਧੀਆ ਕਹਿ ਦੇਣੇ, ਮਨੀਸ਼ ਸੋਧੀਆ ਕਹਿ ਦੇਣ ਵੀ ਕਮਰ ਸੰਧੂ ਨੇ ਮੈਨੂੰ ਇਹ ਕਿਹਾ। ਉਹ ਕਹਿ ਰਹੇ ਨੇ ਕਿ ਮਨੀਸ਼ ਸਿਸੋਦੀਆ ਨੇ ਸਾਨੂੰ ਦੱਸਿਆ ਇੰਨੀ ਗੱਲ, ਉਹ ਮਨੀਸ਼ ਸਿਸੋਦੀਆ ਦੇ ਬਾਰੇ ਕਹਿ ਰਹੇ ਨੇ ਕਿ ਮਨੀਸ਼ ਸਿਸੋਦੀਆ ਨੇ ਸਾਨੂੰ ਇੰਨੀ ਗੱਲ ਕਹੀ ਆ ਕਿ ਕਮਰ ਸੰਧੂ ਆ ਕੇ ਸਾਨੂੰ ਕਹਿੰਦੇ ਨੇ ਕਿ ਮੈਨੂੰ LOP ਬਣਾਓ, ਸੁਖਪਾਲ ਖਹਿਰਾ ਨੂੰ ਮੈਂ ਆਪੇ ਸਾਂਭ ਲਾਂਗਾ, ਤੁਸੀਂ ਮਨੀਸ਼ ਸਿਸੋਦੀਆ ਦੀ ਗਵਾਹੀ ਮੰਗਿਓ, ਮਨੀਸ਼ ਸਿਸੋਦੀਆ ਰਿਪੋਰਟ ਕਰ ਰਹੇ ਨੇ। ਦੇਖੋ ਇਹ ਬਿਲਕੁਲ ਨਹੀਂ ਗੱਲ, ਮੈਂ ਕਈ ਵਾਰ ਆਪਣੇ ਸਾਥੀਆਂ ਨੂੰ ਕਹਿੰਦਾ ਰਹਿੰਦਾ, ਜਦੋਂ ਇਹ ਪਿਛਲੇ ਕਈ ਦਿਨ ਤੋਂ ਕਾਫੀ ਇਹ ਮਸਲਾ ਚੱਲ ਰਿਹਾ ਸੀਗਾ ਡਾਕਟਰ ਬਲਬੀਰ ਸਿੰਘ ਔਰ ਸੁਖਪਾਲ ਖਹਿਰਾ ਦੇ ਵਿੱਚ ਕੋਈ ਬਿਆਨਬਾਜ਼ੀ ਹੋ ਰਹੀ ਸੀਗੀ, ਉਦੋਂ ਮੈਂ ਇਹ ਜ਼ਰੂਰ ਕਹਿੰਦਾ ਰਿਹਾ ਵਾਂ ਕਿ ਮੈਂ ਕਿਉਂਕਿ ਸੀਨੀਅਰ ਆ, ਮੇਰੀ ਇਹ ਗੱਲ ਸੁਣਦੇ ਆ ਔਰ ਮੇਰੀ ਗੱਲ ਸਾਰੇ ਸੁਣਦੇ 'ਚ ਕੋਈ ਸ਼ੱਕ ਨਹੀਂ, ਮੈਨੂੰ ਅੱਜ ਵੀ ਇਹ ਬੜਾ ਫਖਰ ਆ, ਮਾਣ ਆ ਸੁਖਪਾਲ ਸਿੰਘ ਖਹਿਰਾ ਮੇਰੀ ਗੱਲ ਸੁਣਦੇ ਆ, ਮੈਨੂੰ ਇਹ ਵੀ ਫਖਰ ਆ, ਮਾਣ ਆ ਵੀ ਹੁਣ ਤੱਕ ਅੱਜ ਹੁਣ ਭਗਵੰਤ ਮਾਨ ਕਈ ਕੁਛ ਕਹਿ ਗਏ, ਇਹ ਮੇਰੀ ਮੈਂ ਉਹਨੂੰ ਡਾਂਟਦਾ ਵੀ ਰਿਹਾ। ਪਰ ਇਸ ਗੱਲ ਦਾ ਇੱਕ ਵਾਰੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਮਿੰਟ ਸੰਧੂ ਸਾਹਿਬ, ਇਸ ਗੱਲ ਦਾ ਕੀ ਜਵਾਬ ਹੈਗਾ ਕਿ ਮਨੀਸ਼ ਸਿਸੋ ਹਮੀਤ ਹੈਰ ਮਨੀਸ਼ ਸਿਸੋਦੀਆ ਨੂੰ ਰਿਪੋਰਟ ਕਰਦੇ ਨੇ ਕਿ ਮਨੀਸ਼ ਸਿਸੋਦੀਆ ਨੇ ਸਾਨੂੰ ਆ ਕੇ ਇੰਨੀ ਗੱਲ ਦੱਸੀ ਆ ਕਿ ਕਮਰ ਸੰਧੂ ਇਹ ਡਿਮਾਂਡ ਰੱਖਦੇ ਨੇ। ਉਸ ਮੀਟਿੰਗ ਦੇ ਵਿੱਚ 13 ਵਿਧਾਇਕ ਸਨ, ਗੁਰਪ੍ਰਤਾਪ ਖੁਸ਼ਹਾਲਪੁਰ ਵੀ ਸੀਗੇ, ਹਾਂ ਜਿਹੜੇ ਬੰਦੇ ਜਿੰਨੇ ਅਮੀਤ ਹਰ ਨੇ ਤੁਹਾਨੂੰ ਕਹਿ ਦਿੱਤਾ ਵਾ, ਇਹਨਾਂ ਤੋਂ ਇਲਾਵਾ ਕੋਈ ਕਹਿ ਦੇਵੇ ਵੀ LOP ਦੀ ਗੱਲ ਵੀ ਚੱਲੀ ਆ, ਕਮਰ ਸੰਧੂ ਨੇ ਕਿਤੇ ਕਿਹਾ ਵੀ ਇਹਦੇ ਬਾਰੇ? ਨਹੀਂ, ਤੁਸੀਂ ਕਿਹਾ ਵੀ ਮੀਤ ਹੇਰ ਤੋਂ ਇਲਾਵਾ ਹੋਰ ਕੋਈ ਕਹਿ ਦੇ, ਮਨੀਸ਼ ਸਿਸੋਦੀਆ ਕਹਿ ਦੇਣ, ਉਹ ਮਨੀਸ਼ ਸਿਸੋਦੀਆ ਦੇ ਤਾਂ ਨਾਮ ਲੈ ਰਹੇ, ਇਹ ਗੱਲ ਹੀ ਨਹੀਂ ਹੋਈ ਉੱਥੇ। ਵੇਖੋ ਨਾ, ਜੇ 12 ਜਾਂ 13 ਗਵਾਹ ਵਾ ਉੱਥੇ, ਉਹਨਾਂ ਚੋਂ ਕੋਈ ਕਹੂਗਾ? ਕੋਈ ਤੇ ਕਹੂਗਾ ਹੀ ਨਾ ਉਹਨਾਂ ਚੋਂ ਵੀ ਇਹ ਗੱਲ ਹੋਈ ਆ। ਪਰ ਇਹ ਅੱਜ ਤੱਕ ਗੱਲ ਹੋਈ ਨਹੀਂ ਕਦੀ। ਪਰ ਸਾਹਿਬ 12 ਦੇ ਵਿੱਚੋਂ ਦੇਖੋ ਤੁਸੀਂ ਦੂਸਰੇ ਬੰਦੇ ਦਾ ਨਾਂ ਲਿਆ, 12 ਚੋਂ 2 ਗਵਾਹੀਆਂ ਤੇ ਉਹ ਖੁਦ ਖੜੀਆਂ ਕਰ ਰਹੇ ਨੇ। ਮੇਰਾ ਖਿਆਲ ਹੈ ਮਨੀਸ਼ ਸਿਸੋਦੀਆ ਨੂੰ ਮਿਸਕੋਟ ਕੀਤਾ ਜਾ ਰਿਹਾ। ਮਨੀਸ਼ ਸਿਸੋਦੀਆ ਸਾਡੇ ਸੀਨੀਅਰ ਨੇਤਾ ਵਾ, ਮਨੀਸ਼ ਸਿਸੋਦੀਆ ਝੂਠ ਨਹੀਂ ਬੋਲਣਗੇ, ਮੈਂ ਮੰਨਦਾ ਵਾਂ। ਔਰ ਇਹ ਕਿਸੇ ਹੋਰ ਕੰਟੈਕਸਟ ਦੇ ਵਿੱਚ ਗੱਲ ਕਹੀ ਹੋ ਉਹਨਾਂ ਨੇ, ਮੇਰਾ ਨਹੀਂ ਖਿਆਲ ਮੀਤ ਹੇਰ ਨੇ ਆਪ ਉਹਨੂੰ ਮੀਤ ਹੇਰ ਨੂੰ ਕਿਹਾ ਤੁਸੀਂ ਉੱਥੇ ਸੀਗਾ, ਨਹੀਂ ਮੈਨੂੰ ਮਨੀਸ਼ ਸਿਸੋਦੀਆ ਨੇ ਦੱਸਿਆ, ਇੱਦਾਂ ਹੀ ਕਿਹਾ ਨਾ ਕੁਝ ਇੱਦਾਂ ਦੀ ਗੱਲ। ਉਹ ਕਹਿੰਦੇ ਮੈਂ ਵੀ ਮੀਟਿੰਗ ਦੇ ਵਿੱਚ ਮੌਜੂਦ ਸੀਗਾ ਔਰ ਸਾਨੂੰ ਮੀਤ ਮਨੀਸ਼ ਸਿਸੋਦੀਆ ਨੇ ਵੀ ਗੱਲ ਕਰ ਲਓ ਜੀ, ਬਾਕੀਆਂ ਤੋਂ ਕਨਫਰਮ ਕਰ ਲਓ। ਮੈਂ ਫਿਰ ਕਹਿੰਦਾ ਵਾਂ, ਨਾ ਮੈਂ ਅੱਗੇ ਦਾਅਵੇਦਾਰ ਸੀ, ਨਾ ਹੁਣ ਦਾਅਵੇਦਾਰ ਆ। ਮੈਂ ਤਮਿਲ, ਮੈਂ 42 ਸਾਲ ਜਰਨਲਿਜ਼ਮ ਕੀਤੀ, ਉਹ 'ਚ 22 ਸਾਲ ਮੈਂ ਐਡੀਟਰ ਰਿਹਾ, 4 ਅਖਬਾਰਾਂ ਦਾ ਔਰ ਟੀਵੀ ਚੈਨਲ ਦਾ ਐਡੀਟਰ ਰਿਹਾ। ਮੈਂ ਹਰ ਥਾਂ ਆਪਣਾ ਅਹੁਦਾ ਛੱਡ ਕੇ ਮੈਂ ਅੱਗੇ ਗਿਆ ਵਾਂ, ਮੈਂ ਤਾਂ ਅਹੁਦਾ ਛੱਡਣ ਵਾਲਿਆਂ ਦੇ ਵਿੱਚੋਂ, ਮੈਂ ਅਹੁਦਾ ਲੈਣ ਵਾਸਤੇ ਆ ਗੱਲ ਕਰੂੰਗਾ। ਔਰ ਜਿਹੜਾ ਬੰਦਾ ਐਡੀਟਰ ਰਿਹਾ ਹੋਵੇ, ਮੈਨੇਜਿੰਗ ਐਡੀਟਰ ਰਿਹਾ ਹੋਵੇ, ਮੀਤ ਹੇਰ ਝੂਠ ਬੋਲ ਰਹੇ ਨੇ? ਨਹੀਂ, ਮੈਂ ਕਿਸੇ ਝੂਠਾ ਨਹੀਂ ਕਹਿਣਾ ਚਾਹੁੰਦਾ, ਮੈਂ ਪ੍ਰੈਸ ਕਾਨਫਰੰਸ ਦੀ ਸੁਣੀ ਨਹੀਂ ਗੀ, ਲੇਕਿਨ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਵਾਂ ਵੀ ਮੈਂ ਸਵਾਲ ਹੀ ਨਹੀਂ ਪੈਦਾ ਹੁੰਦਾ ਇਹੋ ਜਿਹੀ ਗੱਲ ਕੀਤੀ ਹੋਵੇ। ਮੈਂ ਨਾ ਅੱਗੇ ਕਦੀ ਦਾਅਵੇਦਾਰ ਸੀ, ਨਾ ਮੈਂ ਅੱਜ ਦਾਅਵੇਦਾਰ ਆ, ਹੋਰ ਇਹ ਤੋਂ ਬਾਅਦ ਹੋਰ ਕੀ ਕਹਿ ਸਕਦਾ? ਨਹੀਂ ਸੰਧੂ ਸਾਹਿਬ, ਉਹ ਮੈਂ ਤੁਹਾਡੀ ਗੱਲ ਸੁਣ ਰਿਹਾ, ਫਿਰ ਤੁਸੀਂ ਇਸ ਚੀਜ਼ ਨੂੰ ਪ੍ਰੈਸ ਕਾਨਫਰੰਸ ਕਰਕੇ ਉਹ ਪੂਰੀ ਜ਼ਿੰਮੇਵਾਰੀ ਦੇ ਨਾਲ ਕਹਿੰਦੇ ਨੇ, ਚੁਣੇ ਹੋਏ ਮੈਂਬਰ ਨੇ, ਇੱਕ ਸੰਸਦ ਨੇ, ਇੱਕ MLA ਆ ਔਰ ਇੱਕ ਦਿੱਲੀ ਦੇ ਡਿਪਟੀ CM ਨੇ, ਉਹ 3 ਲੋਕਾਂ ਦੀ ਜੇ ਗਵਾਹੀ ਹੈਗੀ ਆ ਜਾਂ 3 ਲੋਕਾਂ ਨੂੰ ਕੋਟ ਕਰ ਰਹੇ ਤੇ ਜਾਂ ਤੇ ਉਹ ਸੱਚ ਬੋਲ ਰਹੇ ਜਾਂ ਝੂਠ ਬੋਲ ਰਹੇ। ਨਹੀਂ ਦੇਖੋ, ਮੈਂ ਕਿਉਂ ਕਹਾਂ ਵੀ ਕੋਈ ਝੂਠ ਬੋਲ ਰਿਹਾ, ਮੈਂ ਆਪਣੀ ਗੱਲ ਕਹਿ ਰਿਹਾ ਵਾਂ ਵੀ ਮੈਂ ਇਹ ਗੱਲ ਕਹੀ ਨਹੀਂ ਗੀ। ਹੁਣ ਤੁਸੀਂ ਇਹਦਾ ਅੰਦਾਜ਼ਾ ਜੋ ਮਰਜ਼ੀ ਲਾ ਲਓ, ਮੈਂ ਇਹ ਗੱਲ ਕਦੀ ਕਹੀ ਨਹੀਂ ਗੀ। ਮੈਂ ਅੱਗੇ ਵੀ ਕਹਿੰਦਾ ਵਾਂ ਵੀ ਮੈਨੂੰ ਆਪਣੇ ਆਪ 'ਤੇ ਬੜਾ ਮਾਣ ਆ ਵੀ ਕਿਉਂਕਿ ਮੈਨੂੰ ਲੱਗਦਾ ਮੈਂ ਰੀਜ਼ਨੇਬਲ ਗੱਲ ਕਰਦਾ ਵਾਂ। ਮੈਂ ਹਮੇਸ਼ਾ ਕੋਸ਼ਿਸ਼ ਕਰਦਾ ਵਾਂ ਵੀ ਜਿਹੜੇ ਮਸਲੇ ਹੁੰਦੇ ਉਹਨੂੰ ਡਿਫਿਊਜ਼ ਕਰਨ ਵਾਸਤੇ। ਮੈਨੂੰ ਯਾਦ ਹੈ ਇੱਕ ਵਾਰੀ ਭਗਵੰਤ ਮਾਨ ਮੇਰੇ ਕੋਲ, ਮੈਂ ਐਗਜ਼ੈਕਟਿਵ ਐਡੀਟਰ ਸੀਗਾ, ਅਤੇ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਪਤਾ ਨਹੀਂ ਕਿਹੜੇ ਹਾਲਾਤ ਦੇ ਵਿੱਚ, ਮੈਂ ਬਹੁਤਾ ਡਿਟੇਲ 'ਚ ਨਹੀਂ ਜਾਣਾ ਚਾਹੁੰਦਾ, ਉਹਨਾਂ ਦੀ ਨਿੱਜੀ ਜ਼ਿੰਦਗੀ ਆ ਜੋ ਵੀ ਉਹ ਕਰਦੇ ਆ, ਅਤੇ ਮੈਂ ਉਹਨਾਂ ਨੂੰ ਉਦੋਂ ਵੀ ਡਾਂਟਿਆ, ਮੈਂ ਭਗਵੰਤ ਬੰਦਾ ਬਣਾ ਕੀ ਕਰਦਾ ਰਹਿੰਦਾ। ਸੋ ਮੈਂ
ਕਮਰ ਸੰਧੂ ਸਾਹਿਬ, ਤੁਸੀਂ ਕੱਲ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਦੁਰਗੇਸ਼ ਪਾਠਕ ਦਾ ਨਾਮ ਲੈ ਕੇ ਕਿਹਾ ਸੀਗਾ ਕਰਪਸ਼ਨ ਹੋਈ, ਟਿਕਟਾਂ ਵੇਚੀਆਂ ਗਈਆਂ, ਬਹੁਤ ਸਾਰੇ ਇਲਜ਼ਾਮ ਉਹਨਾਂ ਦੇ ਇਲੈਕਸ਼ਨ ਦੇ ਦੌਰਾਨ ਵੀ ਲੱਗੇ। ਤੁਹਾਡੇ ਬਾਰੇ ਇੱਕ ਸਵਾਲ ਤੁਹਾਨੂੰ ਵੀ ਪੁੱਛਿਆ ਗਿਆ ਕਿ ਕਿਆ ਕਮਰ ਸੰਧੂ ਨੇ ਖਰੜ ਦੇ ਵਿੱਚ ਟਿਕਟ ਮੰਗਣ ਦੇ ਲਈ ਪਾਰਟੀ ਨਾਲ ਅੜ ਕੇ ਟਿਕਟ ਸੀਟ ਖਰੜ ਵਾਲੀ ਲਈ? ਨਰਿੰਦਰ ਸ਼ੇਰਗਿੱਲ ਉੱਥੋਂ ਵਲੰਟੀਅਰ ਸੀਗੇ ਜਿਨ੍ਹਾਂ ਨੇ ਬਹੁਤ ਕੰਮ ਕੀਤਾ, ਪਰ ਕਵਰ ਸੰਧੂ ਜਿੱਦ ਕਰਕੇ ਕਿੱਲਾ ਗੱਡ ਕੇ ਬੈਠ ਗਏ ਕਿ ਮੈਨੂੰ ਇੱਥੋਂ ਹੀ ਸੀਟ ਚਾਹੀਦੀ ਹੈ, ਮੈਂ ਇੱਥੋਂ ਹੀ ਇਲੈਕਸ਼ਨ ਲੜਨਾ, ਔਰ ਉਹਨਾਂ ਨੇ ਵਲੰਟੀਅਰ ਦਾ ਹੱਕ ਮਾਰਿਆ। ਨਹੀਂ ਤਾਂ ਕਮਰ ਸੰਧੂ ਵਲੰਟੀਅਰ ਨਹੀਂ ਸੀਗਾ, ਜਿਹੜਾ ਚੇਅਰਮੈਨ ਸੀ ਮੈਨੀਫੈਸਟੋ ਕਮੇਟੀ ਦਾ, ਜਿਹਨੇ 9 ਮਹੀਨੇ ਮੈਨੀਫੈਸਟੋ ਕਮੇਟੀ 'ਤੇ ਕੰਮ ਕੀਤਾ ਵਾ, ਔਰ ਮੇਰੀ ਰਾਈਟਿੰਗ ਵੇਖ ਲਓ, ਮੈਂ ਪਿਛਲੇ ਪਾਰਟੀ 'ਤੇ 5 ਸਾਲ ਪਹਿਲਾਂ ਬਣੀ ਹਾਂ, ਮੈਂ ਕਰੀਬ ਮੇਰੀ 20 ਸਾਲ ਦੀ ਰਾਈਟਿੰਗ ਪੜ੍ਹ ਲਓ, ਮੈਂ ਪੰਜਾਬ ਵਾਸਤੇ ਕੋਈ ਮੇਰਾ ਰੋਲ ਨਹੀਂ ਸੀ ਕੋਈ, ਔਰ ਪਿਛਲੇ 1 ਸਾਲ ਤੋਂ ਮੈਨੀਫੈਸਟੋ ਕਮੇਟੀ ਮੈਂ ਘੱਟੋ ਘੱਟ ਵੀ ਮੇਰੇ ਖਿਆਲ 40 ਜਾਂ 50 ਮੀਟਿੰਗਾਂ ਜਾ ਕੇ ਅਸੀਂ ਡਾਇਲੋਗ ਕਰਕੇ ਅਸੀਂ ਲਏ ਆ। ਜਦੋਂ ਇਲੈਕਸ਼ਨ ਲੜਨ ਦੀ ਗੱਲ ਚੱਲੀ ਉਦੋਂ ਮੈਂ ਆਪਣਾ ਮੈਂ ਕਿਹਾ ਜੀ ਮੈਂ ਖਰੜ ਤੋਂ ਇਲੈਕਸ਼ਨ ਲੜਨੀ ਚਾਹੁੰਦਾ ਵਾਂ, ਅਤੇ ਭਗਵੰਤ ਮਾਨ ਮੇਰੇ ਘਰ ਆਏ, ਮੈਨੂੰ ਆਉਂਦੇ ਤੁਸੀਂ ਖਰੜ ਤੋਂ ਨਾ ਲੜੋ, ਤੁਹਾਨੂੰ ਮੈਂ ਗੜ ਸ਼ੰਕਰ ਜਾਂ ਨਵਾਂ ਸ਼ਹਿਰ ਤੋਂ ਤੁਹਾਨੂੰ ਇਲੈਕਸ਼ਨ ਲੜਾ ਕੇ ਮੈਂ ਤੁਹਾਨੂੰ 50,000 'ਤੇ ਜਿਤਾਊਂਗਾ। ਮੈਂ ਮੇਰੇ ਖਿਆਲ ਨੂੰ ਸ਼ਾਇਦ ਕਿਹਾ, ਮੈਂ ਭਗਵੰਤ ਤੂੰ ਆਪਣੀ ਟਿਕਟ ਸੀਟ ਦੀ ਫਿਕਰ ਕਰ, ਮੇਰੀ ਟਿਕਟ ਤਾਂ ਮੈਂ ਆਪਣੇ ਆਪ ਸੰਭਾਲ ਲੂੰਗਾ ਜਿਹੜੀ ਮੇਰੀ ਸੀਟ ਆ, ਪਰ ਮੈਂ ਖਰੜ 'ਚ ਰਹਿੰਦਾ ਵਾਂ ਜਿਹੜਾ ਮੋਹਾਲੀ ਜ਼ਿਲ੍ਹੇ 'ਚ ਆ। ਜੇ ਮੈਂ ਇਲੈਕਸ਼ਨ ਲੜੀ ਤਾਂ ਮੈਂ ਖਰੜ ਤੋਂ ਲੜੂੰਗਾ ਜਾਂ ਮੋਹਾਲੀ ਤੋਂ ਲੜੀ, ਤਾਂ ਮੈਂ ਇਲੈਕਸ਼ਨ ਨਹੀਂ ਲੜੂੰਗਾ। ਨਹੀਂ ਉਹ ਇਲੈਕਸ਼ਨ ਲੜਨ ਦੀ ਨਹੀਂ, ਉਹ ਕਹਿ ਰਹੇ ਕਿ ਤੁਸੀਂ ਵਲੰਟੀਅਰ ਦਾ ਹੱਕ ਮਾਰਿਆ। ਨਰਿੰਦਰ ਸ਼ੇਰਗਿੱਲ ਪਾਰਟੀ ਦੇ ਵਿੱਚ ਬੜੇ ਸਮੇਂ ਤੋਂ ਕੰਮ ਕਰ ਰਹੇ ਸੀਗੇ, ਖਰੜ ਹਲਕੇ ਦੇ ਵਿੱਚ ਉਹਨਾਂ ਨੇ ਬਹੁਤ ਕੰਮ ਕੀਤਾ, ਸਿਰਫ ਕਮਰ ਸੰਧੂ ਦੀ ਜਿੱਤ ਦੀ ਵਜ੍ਹਾ ਨਾਲ। ਮੈਂ ਜਵਾਬ ਦੇਣਾ, ਔਰ ਨਰਿੰਦਰ ਸ਼ੇਰਗਿੱਲ ਦੀ ਉਸ ਵੇਲੇ ਜਿਹੜੀ ਰੈਪੂਟੇਸ਼ਨ ਸੀ ਉਹਦੇ ਬਾਰੇ ਮੈਨੂੰ ਪਤਾ ਸੀ। ਨਰਿੰਦਰ ਸ਼ੇਰਗਿੱਲ ਆਮ ਲੋਕਾਂ ਨੂੰ ਕਹਿੰਦਾ ਹੁੰਦਾ ਸੀ ਵੀ ਮੈਂ ਤਾਂ ਪੈਸੇ ਦਿੱਤੇ ਆ ਟਿਕਟ ਲੈਣ ਵਾਸਤੇ, 1 ਕਰੋੜ ਤੋਂ ਵੱਧ ਰੁਪਈਆ ਦਿੱਤਾ ਵਾ ਮੈਂ। ਜਦੋਂ ਉਹਨੂੰ ਟਿਕਟ ਨਹੀਂ ਦਿੱਤੀ ਗਈ, ਉਹਨੇ ਕਈ ਲੋਕਾਂ ਨੂੰ ਜਾ ਕੇ ਕਿਹਾ ਵੀ ਮੈਂ ਇਹ ਵੀਡੀਓ ਬਣਾਏ ਆ, ਮੈਂ ਇਹਨੂੰ ਮੈਂ ਜਨਤਕ ਕਰ ਦੂੰਗਾ ਇਹਨਾਂ ਨੂੰ। ਕਈ ਲੋਕਾਂ ਨੂੰ ਉਹਨੇ ਕਿਹਾ ਇਹ ਮੈਟਰ ਆਫ ਪਬਲਿਕ ਰਿਕਾਰਡ ਆ, ਔਰ ਉਹਨੇ ਕਿਹਾ ਵੀ ਅਬਜ਼ਰਵਰ ਕਿਹੜੇ ਕਿਹੜੇ ਅਬਜ਼ਰਵਰ ਨੂੰ ਕਿੰਨੇ ਪੈਸੇ ਦਿੱਤੇ ਆ, ਔਰ ਉਹੀ ਅਬਜ਼ਰਵਰ ਜਿਹਨਾਂ ਬਾਰੇ ਕੱਲ੍ਹ ਮੇਰੇ ਖਿਆਲ ਅਜੀਤ ਦੇ ਵਿੱਚ ਖਬਰ ਵੀ ਲੱਗੀ ਆ ਕਿਤੇ ਵੀ ਉਹਨਾਂ ਨੇ ਕੁਛ ਸਮਝੌਤਾ ਕਰਕੇ ਪੈਸੇ ਵਾਪਸ ਹੋਏ, ਸਮਝੌਤਾ ਹੋ ਗਿਆ। ਰੋਪੜ ਦੇ ਇੱਕ ਹੋਰ ਬੰਦੇ ਨੇ ਮੇਰੇ ਖਿਆਲ ਤਲੋਚਨ ਸਿੰਘ ਵੀ ਡਿਮਾਂਡ ਕੀਤੀ ਕਿਸੇ ਨੇ, ਮੇਰੇ ਕੋਲ ਕੋਈ ਜ਼ੁਰਤ ਨਹੀਂ ਕਰ ਸਕਦਾ ਡਿਮਾਂਡ ਕਰ, ਮੇਰੇ ਕੋਲ ਅੱਜ ਤੱਕ ਕੋਈ ਜ਼ੁਰਤ ਕਰ ਹੀ ਨਹੀਂ ਸਕਦਾ ਵੀ ਪੈਸੇ ਮੰਗੇ। ਇਹ ਤਾਂ ਕੀ ਆ ਜਿਹਨਾਂ ਦੀ ਕਰਦੇ ਆ, ਮੇਰੇ ਕੋਲ ਹੋਰ ਵੱਡੇ ਲੀਡਰ ਵੀ ਨਹੀਂ ਜ਼ੁਰਤ ਕਰ ਸਕਦੇ ਪੈਸੇ ਮੰਗਣ ਦੀ। ਮੈਂ ਤਾਂ ਐਕਸਪੋਜ਼ ਕਰਦਾ ਰਿਹਾ ਵਾਂ, ਸਿਟੀ ਸੈਂਟਰ ਸਕੈਮ ਜਿਹੜਾ ਅੱਜ ਅਮਰਿੰਦਰ ਸਿੰਘ ਦਾ ਚੱਲ ਰਿਹਾ ਵਾ, ਇਹ ਕੰਵਰ ਸੰਧੂ ਆ, ਉਸ ਵੇਲੇ ਮੈਂ ਐਚ ਟੀ ਦਾ ਐਡੀਟਰ ਸੀ, ਅਸੀਂ ਐਕਸਪੋਜ਼ ਕੀਤਾ ਵਾ। ਜਿਹੜੀ ਆ ਮਾਫੀਆ ਦਾ ਰੂਲ ਜਿਹੜੀ ਗੱਲ ਕਰਦੇ ਹਾਂ, ਇਹ ਮੈਂ ਟ੍ਰਿਬਿਊਨ ਦੇ ਵਿੱਚ 5-6 ਸੀਰੀਜ਼ ਕੀਤੀਆਂ ਵਾ ਸਾਰੇ ਮਿਨਿਸਟਰਸ ਦੀਆਂ। ਸੋ ਮੈਂ ਪੈਸੇ ਪੂਹੇ ਦੀ ਚੱਕਰ 'ਚ ਕੀ ਪੈਣਾ, ਪਰ ਮੈਂ ਇੱਕ ਗੱਲ ਦੱਸਦਾ ਇੱਕ ਮਿੰਟ ਪੂਰਾ ਸਵਾਲ ਦੇ ਜਵਾਬ ਲੈ ਲੈਣਾ। ਔਰ ਇਸ ਤੋਂ ਬਾਅਦ ਫਿਰ ਨਰਿੰਦਰ ਸਿੰਘ ਸ਼ੇਰਗਿੱਲ ਨੇ 30 ਲੱਖ ਰੁਪਇਆ ਵਾਪਸ ਹੋਇਆ ਵਾ। ਕਿਹਨੂੰ ਦਿੱਤਾ ਸੀਗਾ? ਜਿਹੜੇ ਅਬਜ਼ਰਵਰ ਸੀਗੇ ਉਸ ਵੇਲੇ ਦੇ, ਵਾਪਸ ਹੋਇਆ ਪੈਸਾ। ਇਸ ਇਹ ਉਹ ਕਹਿੰਦੇ ਰਹੇ ਵੀ ਜੇ ਨਾ ਮੇਰਾ ਵਾਪਸ ਹੋਇਆ ਤਾਂ ਮੈਂ ਜਨਤਕ ਕਰ ਦੇਣਾ ਸਭ ਕੁਛ। ਫਿਰ ਉਹਨਾਂ ਨੂੰ ਬਾਅਦ 'ਚ ਮੋਹਾਲੀ ਤੋਂ ਲੜਾਇਆ ਗਿਆ। ਮੈਂ ਹਾਲੀ ਕਿਹਾ ਸੀਗਾ ਕਿ ਇਹਨਾਂ ਦੀ ਰੈਪੂਟੇਸ਼ਨ ਜਿਹੋ ਜਿਹੀ ਹੈ, ਮੋਹਾਲੀ ਸੀਟ ਨਹੀਂ ਜਿੱਤ ਸਕਦੇ, ਨਾ ਲੜਾਓ, ਔਰ ਤੁਸੀਂ ਵੇਖ ਲਿਆ ਜੋ ਤੇ ਹਾਲ। ਸਵਾਲ ਇਹ ਉੱਠ ਰਿਹਾ ਤੁਹਾਡੇ 'ਤੇ ਕਿ ਤੁਸੀਂ ਪਾਰਟੀ ਦੇ ਵਲੰਟੀਅਰ ਦਾ ਹੱਕ ਮਾਰਿਆ, ਤੁਸੀਂ ਇਸ ਚੀਜ਼ ਨੂੰ ਮੰਨਦੇ ਹੋ ਕਿ ਨਹੀਂ ਮੰਨਦੇ? ਨਹੀਂ, ਮੈਂ ਆਪ ਵਲੰਟੀਅਰ ਆ, ਮੈਂ ਕਿਵੇਂ ਹੱਕ ਮਾਰਿਆ? ਹਰ ਸੀਟ ਦੇ ਉੱਤੇ ਜ਼ਰੂਰ ਦਾਅਵੇਦਾਰ, 1-2-3-4-10-20 ਦਾਅਵੇਦਾਰ ਹੋਣਗੇ। ਮੈਂ ਦਾਅਵੇਦਾਰ ਸੀ, ਜੇ ਪਾਰਟੀ ਨੂੰ ਲੱਗਦਾ ਸੀ ਵੀ ਮੈਨੂੰ ਨਹੀਂ ਟਿਕਟ ਦੇਣੀ ਸੀ ਨਾ ਦਿੰਦੇ, ਪਰ ਮੈਂ ਗੜ ਸ਼ੰਕਰ ਦੇ ਹੁਸ਼ਿਆਰਪੁਰ ਨਵਾਂ ਸ਼ਹਿਰ ਤੋਂ ਨਹੀਂ ਸੀ ਲੜਨਾ ਚਾਹੁੰਦਾ, ਕਿਉਂਕਿ ਉੱਥੇ ਜੈ ਸਿੰਘ ਰੋੜੀ ਔਰ ਜਿਹੜਾ ਵੀ ਸਾਡੇ ਵਲੰਟੀਅਰ ਸੀਗੇ ਨਵਾਂ ਸ਼ਹਿਰ ਦੇ 'ਚ, ਮੈਂ ਉਹਨਾਂ ਦੀ ਉਹਨਾਂ ਦਾ ਹੱਕ ਨਹੀਂ ਸੀ ਲੈਣਾ ਚਾਹੁੰਦਾ। ਮੈਂ ਜਿੱਥੇ ਰਹਿੰਦਾ ਵਾਂ ਮੈਂ ਸਿਰਫ ਉੱਥੋਂ ਇਲੈਕਸ਼ਨ ਲੜਨੀ ਸੀ। ਇਹ ਇਲਜ਼ਾਮ ਗਲਤ ਹੈਗਾ ਕਿ ਤੁਸੀਂ ਪਾਰਟੀ ਹਾਈ, ਮੈਂ ਜਿੱਤ ਕੇ ਦਿਖਾਈ ਹੈ ਸੀਟ। ਇਹ ਇਲਜ਼ਾਮ ਗਲਤ, ਬਿਲਕੁਲ ਤੁਸੀਂ ਜਿੱਤ ਕੇ ਦਿਖਾਈ ਸੀਟ। ਇਹ ਇਲਜ਼ਾਮ ਗਲਤ ਹੈਗਾ ਕਿ ਕਮਰ ਸੰਧੂ ਨੇ ਪਾਰਟੀ ਹਾਈ ਕਮਾਂਡ ਦੀ ਬਾਂਬ ਰੋੜ ਕੇ ਸੀਟ ਲੈ ਲਈ। ਮੈਂ
ਨਹੀਂ ਮੈਂ ਤੇ ਟਿਕਟ ਮੈਂ ਤੇ ਜਿੱਤ ਕੇ ਦਿਖਾਈ ਆ ਸੀਟ ਤੈਨੂੰ, ਮੈਂ ਮੈਨੀਫੈਸਟੋ ਬਣਾਇਆ, ਉਸ ਤੋਂ ਬਾਅਦ ਮੈਨੂੰ ਉੱਥੇ ਖੜਾ ਕੀਤਾ ਗਿਆ ਔਰ ਮੈਂ ਸੀਟ ਜਿੱਤ ਕੇ ਦਿਖਾਈ ਆ। ਹਾਲੀ ਇੱਥੋਂ ਦੇ ਸਾਬਕਾ ਮੰਤਰੀ ਨੂੰ ਮੈਂ ਹਰਾਇਆ ਵਾ ਔਰ ਮੇਰੇ ਖਿਲਾਫ ਘੱਟੋ ਘੱਟ ਵੀ ਕੁਝ ਵਿਰੋਧੀਆਂ ਨੇ ਕਈ ਕਰੋੜ ਰੁਪਈਏ ਮੇਰੇ ਖਿਲਾਫ ਖਰਚੇ ਆ ਔਰ ਮੇਰੀ ਕੈਂਪੇਨ ਜਿਹੜੀ ਮੈਂ ਪੈਸੇ ਦੀ ਕੀ ਦੇਣੇ ਸੀ, ਮੇਰੀ ਇਹ ਕੈਂਪੇਨ ਆ, ਪਤਾ ਨਹੀਂ ਹੋਰ ਇੰਨੀਆਂ ਕਿੰਨੀਆਂ ਕੈਂਪੇਨ ਹੋਣਗੀਆਂ। ਮੇਰਾ ਸਾਥੀ ਖੜੇ ਆ, ਮੇਰੇ ਸਾਥੀ ਖੜੇ ਆ, ਇੱਕ ਮਿੰਟ ਪੈਵੇ, ਇੱਕ ਮਿੰਟ। ਕੈਂਪੇਨ ਦੇ ਵਿੱਚ ਕੋਈ ਬੰਦਾ ਕਹਿ ਦੇ ਮੈਂ ਕਿਸੇ ਨੂੰ ਸ਼ਰਾਬ ਪਿਆਈ ਹੋਵੇ, ਕੋਈ ਬੰਦਾ ਕਹਿ ਦੇ ਮੈਂ ਪੈਸੇ ਦੇ ਕੇ ਟਿਕਟ ਖਰੀਦੀ ਹੋਵੇ, ਬਿਲਕੁਲ ਕਲੀਨ ਕੈਂਪੇਨ ਸੀ। ਜਿੰਨੀ ਸਾਡੀ ਜਿੰਨਾ ਸਾਡਾ ਸਾਡੀ ਲਿਮਿਟ ਸੀਗੀ ਉਹਦੇ ਵਿੱਚ ਮੈਂ ਇਲੈਕਸ਼ਨ ਲੜੀ। ਨਰਿੰਦਰ ਸ਼ੇਰਗਿੱਲ ਦੇ ਵੱਲੋਂ ਫਿਰ ਜਿਹੜੀ ਇਹ ਗੱਲ ਆਈ ਹੈ ਨਰਿੰਦਰ ਸ਼ੇਰਗਿੱਲ ਦੇ ਹਵਾਲੇ ਨਾਲ ਆਈ ਹੈ ਕਿ ਵਾਲੰਟੀਅਰ ਦਾ ਹੱਕ ਮਾਰੇਗਾ ਪ੍ਰੈਸ ਕਾਨਫਰੰਸ 'ਚੋਂ ਹੱਥ ਖੜਾ ਕਰਕੇ, ਜਿਹੜਾ ਮਰਜ਼ੀ ਵਾਲੰਟੀਅਰ ਕਹੀ ਜਾਵੇ। ਮੇਰਾ ਸਵਾਲ ਇਹ ਸੰਧੂ ਸਾਹਿਬ ਇਹ ਹੈਗਾ, ਮੈਂ ਵੀ ਤਾਂ ਵਾਲੰਟੀਅਰ ਸੀ। ਹਾਂ, ਕਿਆ ਤੁਸੀਂ ਫਿਰ ਨਰਿੰਦਰ ਸ਼ੇਰਗਿੱਲ ਦਾ ਜੋ ਪੈਸੇ ਦਾ ਲੈਣ ਦੇਣ ਹੋਇਆ ਜਾਂ ਜੋ ਵੀ ਤੁਸੀਂ ਕਹਿੰਦੇ 30 ਲੱਖ ਰੁਪਏ ਵਾਪਸ ਹੋਇਆ ਦਿੱਤਾ ਗਿਆ ਸੀ, ਕਿਹਨੂੰ ਦਿੱਤਾ ਗਿਆ ਸੀ, ਕਿਆ ਫਿਰ ਤੁਸੀਂ ਇਹ ਚੀਜ਼ਾਂ ਵੀ ਪਬਲਿਕ ਡੋਮੇਨ 'ਚ ਲੈ ਕੇ ਆਓਗੇ? ਪਬਲਿਕ ਡੋਮੇਨ ਮੈਂ ਨਾ ਜੀ ਅਸੀਂ ਤਾਂ ਇਨਕੁਆਇਰੀ ਕਰਾਂਗੇ, ਸਿਰਫ ਇਹ ਨਹੀਂ ਬਾਕੀ ਸੀਟਾਂ ਦੀ ਵੀ ਇਨਕੁਆਇਰੀ, ਟਿਕਟਾਂ ਦੀ ਵੀ ਇਨਕੁਆਇਰੀ ਕਰਾਂਗੇ। ਇਹ ਜਿੰਨੇ ਜਿੰਨੇ ਪੈਸੇ ਦਿੱਤੇ ਗਏ ਅਸੀਂ ਤਾਂ ਸਾਰਿਆਂ ਦੀ ਇਨਕੁਆਇਰੀ ਕਰਾਂਗੇ। ਇਹੋ ਹੀ ਤਾਂ ਲੋਕਾਂ ਨੂੰ ਫਿਕਰ ਪਿਆ ਵਾ ਔਰ ਸਾਨੂੰ ਅਫਸੋਸ ਆ ਵੀ ਇਹੋ ਹੀ ਲੋਕਾਂ ਨੂੰ ਅੱਜ ਵੀ ਲਈ ਫਿਰਦੇ ਆ, ਇਹੋ ਹੀ ਲੋਕਾਂ ਨੂੰ ਅੱਜ ਵੀ ਉਹ ਲਈ ਫਿਰਦੇ ਆ। ਅਸੀਂ ਤਾਂ ਇਹਦੀ ਇਨਕੁਆਇਰੀ ਕਰਾਂਗੇ ਹੀ ਕਰਾਂਗੇ। ਦੁਰਗੇਸ਼ ਪਾਠਕ ਜਾਂ ਉਹਨਾਂ ਦੇ ਉੱਤੇ ਜਿੰਨੇ ਇਲਜ਼ਾਮ ਲੱਗੇ, ਕਿ ਉਹ ਚੀਜ਼ਾਂ ਵੀ ਕੋਈ ਐਵੀਡੈਂਸ ਹੈਗੇ ਕਿ ਤੁਸੀਂ ਲੈ ਕੇ ਆ ਸਕਦੇ ਹੋ ਸਾਹਮਣੇ? ਨਹੀਂ ਦੇਖੋ, ਇਹ ਦੁਰਗੇਸ਼ ਪਾਠਕ ਜਾਂ ਕਿਸੇ ਦੇ ਖਿਲਾਫ਼ ਮੇਰੇ ਕੋਲ ਸਿੱਧਾ ਐਵੀਡੈਂਸ ਨਹੀਂ, ਜਿਹਦਾ ਜਿਹਦਾ ਵੀ ਜਿੱਥੇ ਤੇ ਐਵੀਡੈਂਸ ਹੈ ਉਹਦੀ ਇਨਕੁਆਇਰੀ ਕਰਕੇ ਅੱਗੇ ਜਿੱਥੋਂ ਤੱਕ ਟ੍ਰੇਲ ਜਾਂਦੀ ਹੈ, ਹੁਣ ਉਹ ਕਿੰਨੇ ਲਏ ਸਾਨੂੰ ਉਹਦੇ ਬਾਰੇ ਕੋਈ ਪਤਾ ਨਹੀਂ ਗਾ। ਜਿੰਨੇ ਹਾਂ ਜਿਹਨਾਂ ਦੀ ਗੱਲ ਕਰ ਰਹੇ ਹਾਂ ਇਹ ਓਬਜ਼ਰਵਰਸ ਨੇ ਪੈਸੇ ਲਏ ਆ, ਪਰ ਮੈਂ ਇਹ ਦੱਸਣਾ ਚਾਹੁੰਦਾ ਵਾਂ, ਤੁਸੀਂ ਪੰਜਾਬ 'ਚ ਰਹਿੰਦੇ ਜੇ ਪੈਮਿਲ, ਕੀ ਇਹ ਕੋਈ ਓਬਜ਼ਰਵਰ ਜ਼ਰੂਰਤ ਕਰ ਸਕਦਾ 10 ਲੱਖ 20 ਲੱਖ 50 ਲੱਖ ਕਰੋੜ ਰੁਪਈਆ 1.5 ਕਰੋੜ ਰੁਪਈਆ ਲੈ ਸਕੇ? ਕੋਈ ਇੱਦਾਂ ਕੋਈ ਜ਼ਰੂਰਤ ਕਰ ਸਕਦਾ? ਕਿਸੇ ਦੇ ਨਾਂ 'ਤੇ ਲਏ ਹੋਣੇ, ਇਹਦੀ ਤਾਂ ਇਨਕੁਆਇਰੀ ਹੋਣੀ ਚਾਹੀਦੀ। ਇਹੋ ਹੀ ਤਾਂ ਅਸੀਂ ਇਨਕੁਆਇਰੀ ਮੰਗ ਰਹੇ ਹਾਂ, ਇਨਕੁਆਇਰੀ। ਪਰ ਸੰਧੂ ਸਾਹਿਬ ਤੁਸੀਂ ਹੁਣ ਮੰਗ ਰਹੇ ਹੋ ਜਦੋਂ ਪਾਰਟੀ ਦੇ ਵਿੱਚੋਂ ਥੋੜ੍ਹਾ ਜਿਹਾ ਕਿਨਾਰਾ ਕਰ ਦਿੱਤਾ ਗਿਆ ਤੁਹਾਨੂੰ, ਉਦੋਂ ਵੀ ਮੈਂ ਇਨਕੁਆਇਰੀ ਮੰਗਦਾ ਰਿਹਾ, ਮੈਂ ਉਦੋਂ ਵੀ ਇਨਕੁਆਇਰੀ ਮੰਗਦਾ ਰਿਹਾ, ਉਹ ਪਾਰਟੀ ਦੇ ਅੰਦਰ ਰਹਿ ਕੇ ਮੰਗਦੇ ਰਹੇ, ਮੀਡੀਆ ਦੇ ਵਿੱਚ ਇਹ ਗੱਲ ਨਹੀਂ, ਤੁਸੀਂ ਕਦੇ ਓਪਨ ਪਬਲਿਕ ਡੋਮੇਨ ਦੇ ਵਿੱਚ ਇਹ ਗੱਲ ਨਹੀਂ ਰੱਖੀ। ਸੰਧੂ ਪਾਰਟੀ ਦੇ ਮੈਂਬਰ ਸਵਾਲ ਅਗਲਾ ਹੈ, ਤੁਸੀਂ PSC ਅਨਾਊਂਸ ਕੀਤੀ ਅੱਜ, ਪਾਰਟੀ ਦੇ ਸਾਂਸਦ ਕਹਿੰਦੇ ਨੇ ਕਿ ਅਸੀਂ ਪਾਰਟੀ ਹਾਈਕਮਾਂਡ ਦੀ ਮਰਜ਼ੀ ਦੇ ਆਵਾਜ਼ ਦੇ ਵਿੱਚ ਬੋਲ ਰਹੇ ਹਾਂ, ਤੁਸੀਂ ਆਥੋਰਾਈਜ਼ ਹੀ ਨਹੀਂ ਹੈਗੇ PSC ਅਨਾਊਂਸ ਕਰਨ ਦੇ, ਤੁਹਾਡੇ ਕੋਲ ਕੋਈ ਅਧਿਕਾਰ ਹੀ ਨਹੀਂ ਹੈਗਾ, ਇਹ ਨਜਾਇਜ਼ ਹੈ। ਦੇਖੋ, ਪਿਛਲੇ ਪੰਜਾਬ ਦੇ ਵਿੱਚ 1.5 ਸਾਲ ਹੋ ਗਿਆ ਇਲੈਕਸ਼ਨ ਤੋਂ ਬਾਅਦ, ਪਾਰਟੀ ਸਟੇਟ ਦੇ ਵਿੱਚ ਚਲਾਉਣ ਵਾਸਤੇ ਇੱਕ PSC ਹੋਣੀ ਚਾਹੀਦੀ ਆ, ਇੱਕ ਸਟੇਟ ਐਗਜੈਕਟਿਵ ਹੋਣੀ ਚਾਹੀਦੀ ਆ, ਇੱਕ ਸਟੇਟ ਕੌਂਸਲ ਹੋਣੀ ਚਾਹੀਦੀ ਆ, ਇਹੋ ਹੀ ਸਿਸਟਮ ਜ਼ਿਲ੍ਹਿਆਂ 'ਚ ਹੋਣਾ ਚਾਹੀਦਾ ਵਾ, ਇਹੋ ਹੀ ਸਿਸਟਮ ਬਲੋਕ 'ਤੇ ਹੋਣਾ ਚਾਹੀਦਾ ਵਾ। ਪਿਛਲੇ 1.5 ਸਾਲ ਦੇ ਵਿੱਚ ਜਦੋਂ ਸ਼੍ਰੀ ਭਗਵੰਤ ਮਾਨ ਜਿਹੜੇ ਆ ਉਹ ਪ੍ਰਧਾਨ ਸੀ, ਉਹਨਾਂ ਨੇ ਸਿਸਟਮ ਕਿਉਂ ਨਹੀਂ ਬਣਾਇਆ? ਜਦੋਂ ਤੋਂ ਡਾਕਟਰ ਬਲਬੀਰ ਸਿੰਘ ਆਏ ਆ ਉਹਨਾਂ ਨੇ ਸਿਸਟਮ ਕਿਉਂ ਨਹੀਂ ਬਣਾਇਆ? ਜੇ ਉਹ ਸਿਸਟਮ ਨਹੀਂ ਬਣਾਉਣਗੇ ਤਾਂ ਫਿਰ ਅਸੀਂ ਬਣਾਈਏ ਨਾ ਹੁਣ? ਆਫਟਰ ਆਲ ਇਸੇ ਕਰਕੇ ਨਾ ਸਿਸਟਮ ਹੋਣ ਕਰਕੇ ਪਾਰਟੀ ਦਾ ਗ੍ਰਾਫ ਲਗਾਤਾਰ ਥੱਲੇ ਜਾ ਰਿਹਾ। ਸ਼ਾਹਕੋਟ 1900 ਵੋਟ ਪਈ ਹੈ, 1900 ਨਹੀਂ ਸ਼ਾਹਕੋਟ ਦੇ ਵਿੱਚੋਂ ਸਾਡੇ 2900 ਤੇ ਸਾਡੇ ਉੱਥੇ ਬੰਦਾ ਹੀ ਆ ਗਿਆ ਬਠਿੰਡੇ ਦੀ ਰੈਲੀ 'ਚ। ਤੁਸੀਂ ਇੱਕ ਆਪਦੀ PSC ਖੜੀ ਕਰ ਲਈ, ਜਿਹੜੀ ਮੇਨ ਲੀਡਰਸ਼ਿਪ ਹੈ, ਸੈਂਟਰਲ ਲੀਡਰਸ਼ਿਪ ਹੈ ਤੁਹਾਡੀ ਪਾਰਟੀ ਦੀ, ਅਜੇ ਤਾਂ ਤੁਸੀਂ ਪਾਰਟੀ 'ਚੋਂ, ਸੈਂਟਰਲ ਲੀਡਰਸ਼ਿਪ ਤੁਹਾਨੂੰ ਮੰਨ ਨਹੀਂ ਰਹੀ, PSC ਨੂੰ ਮੰਨ ਨਹੀਂ ਰਹੀ, ਫਿਰ ਇਹ PSC ਕਿਹਦੇ ਲਈ ਕੰਮ ਕਰੂਗੀ, ਕਿਸ ਤਰ੍ਹਾਂ ਕੰਮ ਕਰੂਗੀ? ਪਾਰਟੀ ਟ੍ਰੇਨ ਦੇ ਦੋ ਉਹਦੇ ਵਾਂਗੂ ਨਾਲ ਨਾਲ ਚੱਲੇਗੀ? ਨਹੀਂ ਨਹੀਂ, ਅਸੀਂ ਦੇਖੋ, ਅਸੀਂ ਇਸ ਵੇਲੇ ਲੋਕਾਂ ਦੀ ਕਚਹਿਰੀ ਦੇ ਵਿੱਚ ਹਾਂ। ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਕਿਤਾਬ ਹੈ ਸਵਰਾਜ, ਉੱਥੇ ਆਫਟਰ ਆਲ ਫਾਈਨਲ ਜਿਹੜਾ ਆਰਬਿਟਰ ਹੈ ਉਹ ਕੌਣ ਆ? ਉਹ ਲੋਕ ਨੇ, ਠੀਕ ਹੈ ਨਾ? ਅਸੀਂ ਹੁਣ ਲੋਕਾਂ ਦੀ ਕਚਹਿਰੀ 'ਚ ਪਹੁੰਚ ਗਏ ਹਾਂ। ਜੋ ਅਸੀਂ ਫੈਸਲੇ ਲਏ ਆ ਬਠਿੰਡੇ ਰੈਲੀ ਦੇ ਵਿੱਚ, ਲੋਕਾਂ ਨੇ 6 ਜਿਹੜੇ ਕਨਵੈਨਸ਼ਨ ਦੇ ਵਿੱਚ ਜਿਹੜੇ ਮਤੇ ਪਾਸ ਹੋਏ ਆ, ਲੋਕਾਂ ਨੇ ਪਾਸ ਕੀਤੇ, ਠੀਕ ਹੈ, ਅਸੀਂ ਉਹਦੇ ਮੁਤਾਬਕ ਚੱਲ ਰਹੇ ਹਾਂ। ਔਰ ਤੁਸੀਂ ਅਗਲੇ ਦਿਨਾਂ ਦੇਖੋਗੇ ਕਿ ਲੋਕ ਕਿਹਦੇ ਨਾਲ ਜੁੜੇ ਆ, ਔਰ ਜੋ ਲੋਕ ਫੈਸਲਾ ਕਰਨਗੇ ਸਾਨੂੰ ਉਹ ਮਨਜ਼ੂਰ ਆ। ਜੇ ਸਾਡੇ ਲੋਕ ਉੱਥੇ ਸਾਨੂੰ ਨਕਾਰ ਦੇਣਗੇ ਤਾਂ ਸਾਨੂੰ ਮਨਜ਼ੂਰ ਆ। ਹੁਣ ਲੋਕ ਵੇਖਣਗੇ ਨਾ ਵੀ ਹੁਣ ਕਿਹਦੇ ਨਾਲ ਜਾਣਾ ਉਹਨਾਂ ਨੇ। ਸੋ ਜਿਹੜੇ ਅਸੀਂ ਪਾਸ ਕੀਤੇ ਆ, ਅਸੀਂ ਸੋਚਿਆ ਵੀ ਹੁਣ ਪਾਰਟੀ ਨੂੰ ਆਪਾਂ ਅੱਗੇ ਵਧਾਉਣਾ ਵਾ,
ਪਾਰਟੀ ਨੂੰ ਅੱਗੇ ਲੈ ਕੇ ਜਾਣਾ ਵਾ ਆਪਾਂ, ਅਤੇ ਕੋਈ ਨਾ ਕੋਈ ਢਾਂਚਾ ਬਣਾਉਣਾ ਪਊਗਾ। ਢਾਂਚਾ ਬਣਿਆ ਹੀ ਨਹੀਂ ਹੁਣ ਤੱਕ। ਤੁਸੀਂ ਭਗਵੰਤ ਮਾਨ 15 ਮਹੀਨੇ ਪ੍ਰੈਜ਼ੀਡੈਂਟ ਰਹੇ ਆ, ਉਹਨਾਂ ਦੀ ਕਾਰਗੁਜ਼ਾਰੀ ਲੋਕਾਂ ਤੋਂ ਜਾ ਕੇ ਪੁੱਛ ਲਓ, ਉਹ ਆਪ ਉਹਨਾਂ ਤੋਂ ਪੁੱਛ ਲਓ ਉਹਨਾਂ ਨੇ ਆਪ ਕੀ ਕੀਤਾ ਵਾ, ਉਹਨਾਂ ਤੋਂ ਪੁੱਛ ਲਓ ਉਹਨਾਂ ਨੇ ਆਪ ਕੀ ਕੀਤਾ। ਇਹ ਗਾਂ ਲੜਾਈ ਜਿਹੜੀ ਹੁਣ ਜਿਸ ਸਥਾਨ 'ਤੇ ਪਹੁੰਚ ਗਈ ਹੈ, ਵਾਲੰਟੀਅਰਸ ਨੂੰ ਭਗਵੰਤ ਮਾਨ ਨੇ ਅਪੀਲ ਕੀਤੀ ਹੈ, ਉਹ ਵਿਧਾਇਕਾਂ ਦੇ ਨਾਲ ਜਿੰਨੇ ਵੀ ਵਿਧਾਇਕ ਨੇ ਤੁਹਾਡੇ ਨਾਲ, ਉਹ ਕਹਿੰਦੇ ਅਸੀਂ ਸਾਰਿਆਂ ਨਾਲ ਗੱਲਬਾਤ ਕਰਾਂਗੇ, ਪੰਜਾਬ ਦੇ ਹੱਕ ਦੇ ਵਿੱਚ ਅਸੀਂ ਜਾਵਾਂਗੇ। ਮੈਂ ਤਾਂ ਆਸ ਕਰਦਾ ਸੀਗਾ ਵੀ ਉਹ ਸਾਲ ਪਹਿਲਾਂ ਵੀ ਜਾਣਗੇ ਲੋਕਾਂ ਦੇ ਕੋਲ, ਹੁਣ ਅੱਜ ਵੀ ਜਾਣਗੇ, ਦੇਰ ਆਏ ਦੁਰਸਤ ਆਏ, ਜ਼ਰੂਰ ਜਾਣਾ ਚਾਹੀਦਾ ਲੋਕਾਂ ਦੇ ਕੋਲ, ਔਰ ਵੇਖ ਲੈਣ ਲੋਕ ਉਹਨਾਂ ਨੂੰ ਕੀ ਆਉਂਦੇ ਆ, ਸੁਣ ਲੈਣ ਲੋਕਾਂ ਦੀਆਂ ਗੱਲਾਂ। ਅਸੀਂ ਤਾਂ ਚਾਹੁੰਦੇ ਹਾਂ ਜਾਣ, ਉਹ ਅਸੀਂ ਵੀ ਇਹ ਤੋਂ ਇਹੋ ਹੀ ਕਰ ਰਹੇ ਹਾਂ, ਔਰ ਪਤਾ ਲੱਗ ਜੂਗਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂਗਾ, ਕੌਣ ਕਿਹਦੇ ਨਾਲ ਲੋਕ ਖੜੇ ਆ, ਲੋਕਾਂ ਦੀ ਕਚਹਿਰੀ ਜਾਣਾ ਚਾਹੁੰਦੇ ਆ, ਵਾਲੰਟੀਅਰਸ ਕੋਲ ਜਾਣਾ ਚਾਹੁੰਦੇ, ਵਾਲੰਟੀਅਰਸ ਦੀ ਆਵਾਜ਼ ਸੁਣ ਲੈਣ, ਜਿਹਨੂੰ ਜਿਹਨੂੰ ਆਵਾਜ਼ ਮਿਲੂਗੀ ਉਹ ਮਨਜ਼ੂਰ ਸਕਦੇ।